को बनजारो राम को। को बनजारो राम को मेरा टांडा लादिया जाए रे, मेरा टांडा लादिया जाए रे, ओ बनजारो राम को, ओ बनजारो राम को। सवेर दा वेला है, भगत रविदास जंगल विच बैठे ने, उस परमेश्वर दे नाल मन जुड़े है, हर चीज दे विचों उदा चलकारा नजर आ रहे, आनंद ले रहे ने। इन्ने नू एक हिरनी भजी भजी भगत रविदास जी दे कोल आई, एदे पिछे एक शिकारी लगा जिदा नाम देवनेत है। इसने कोल आके हिरनी नू जदों फड़िया, उस हिरनी दी कोख दे विच बच्चा है, ओ हिरनी मां बनन वाली। शिकारी नू ले जान लगा, भगत जी ने देखिया उस हिरनी दियां अखां दे विच अथरू ने। शिकारी नू कहन लगे, इस नू कित्थे लै चले हैं? शिकारी कहन लगा, इनू मैं वेच के पैसे लवांगा, उन्हां पैसियां दे नाल अपने परिवार की पालना करांगा। भगत रविदास कहन लगे, इस हिरनी वाल देख, इहदियां अखां दे विच अथरू ने, इह मां बनन वाली है, इनू मारेगा, इनू वेचेगा, उन्हां पैसों दे नाल अपने परिवार की पालना करेंगे। हिरनी का घर उजाड़ के अपना घर पालेगा, अपने बच्चों की पालना करेगा, कि ये तेनू ठीक लगता है? कहन लगा, मेरा तो काम ही यह है, जे मैं ये सोचा तो मैं काम कोई ना करा। भगत जी कहन लगे, होर भी कई काम ने, ए हिरनी मर जाएगी, इहदा होण वाला बच्चा मर जाएगा, इहदा बच्चा इहनू मार के अपने बच्चों की पालना करेगा, ते नाले मन भगत रविदास जी का परमेश्वर दे नाल जुड़ गए। उपदेश कीता है नाले, कहन लगे, संसार की हालत देख के मैं उदास हो गया कि ये लोग किहड़े पासे तुरे जांदे ने, ते शब्द उचारे है, को बनजारो राम को मेरा टांडा ला दिया जाए रे। है कोई बनजारा जेड़ा राम दे नाम दा व्यापार करे? मेरा टांडा, टांडा कहिंदे ने बैल गड्डे, मेरा गड्डा राम नाम दे नाल भरे है। है कोई जेड़ा राम दा नाम मेरा गड्डे ते लदे है? इहदे वल देखे, कोई मेरे नाल राम दे नाम दा व्यापार करे, कोई राम दी गल करे, कोई राम दी गल सुने।
को बनजारो राम को ओ बनजारो राम को मेरा टांडा लादिया जाए रे मेरा टांडा लादिया जाए रे ओ बनजारो राम को ओ बनजारो राम को कट अब कट ਡੂੰਗਰ ਘਣਾ ਕਹਿੰਦੇ ਨੇ ਆ ਪਰਮੇਸ਼ਰ ਕੱਟ ਅਵ ਕੱਟ ਡੂੰਗਰ ਘਣਾ ਮੇਰਾ ਟਾਂਡਾ ਮੇਰਾ ਜਿਹੜਾ ਗੱਡਾ ਹੈ ਇਹ ਕੀ ਕਰੇ ਕਿਉਂ ਗੱਡੇ ਤੇ ਸਮਾਨ ਤੇ ਮੈਂ ਲੱਦ ਲਿਆ ਅੱਗੇ ਬਲਦ ਵੀ ਜੋੜ ਲਿਆ ਪਰ ਰਸਤਾ ਬੜਾ ਖਰਾਬ ਹੈ ਕੱਟ ਅਵ ਕੱਟ ਕਿਧਰੇ ਡੂੰਘੇ ਟੋਏ ਨੇ ਕਿਧਰੇ ਉੱਚੇ ਪਹਾੜ ਨੇ ਇੱਕ ਨਿਰਗੁਣ ਬੈਲ ਹਮਾਰ ਮੇਰਾ ਬੈਲ ਬਹੁਤ ਮਾੜਾ ਹੈ ਮੈਂ ਸੋਚ ਰਿਹਾ ਇਹ ਬੈਲ ਡੂੰਘੇ ਟੋਏ ਵਾਲੇ ਰਸਤੇ ਉੱਚੇ ਪਹਾੜ ਵਾਲੇ ਰਸਤੇ ਕਿਵੇਂ ਪਾਰ ਕਰੇਗਾ ਕੱਟ ਅਵ ਕੱਟ ਡੂੰਗਰ ਕਣਾ ਇੱਕ ਨਿਰਗੁਣ ਬੈਲ ਹਮਾਰ ਬੈਲ ਮਨ ਨੂੰ ਕਿਹਾ ਹੈ ਪਰਮੇਸ਼ਰ ਇਸ ਦੁਨੀਆ ਦੇ ਰਸਤੇ ਬੜੇ ਔਖੇ ਨੇ ਇਹ ਜਿਹੜੀ ਦੁਨੀਆ ਹੈ ਇੱਥੇ ਬੜੇ ਵਿਕਾਰ ਨੇ ਮੋਹ ਮਾਇਆ ਹੈ ਮੇਰਾ ਮਨ ਕਮਜ਼ੋਰ ਹੈ ਤੂੰ ਦੱਸ ਮੇਰਾ ਇਹ ਕਮਜ਼ੋਰ ਮਨ ਇਹ ਸੰਸਾਰ ਸਾਗਰ ਕਿਵੇਂ ਪਾਰ ਕਰੇਗਾ ਕੱਟ ਅਵ ਕੱਟ ਕਣਾ ਇੱਕ ਨਿਰਗੁਣ ਬੈਲ ਹਮਾਰੇ ਓ ਬਨਜਾਰੋ ਰਾਮ ਕੋ ਓ ਬਨਜਾਰੋ ਰਾਮ ਕੋ ਰਾਮਈਏ ਸਿਉਂ ਇੱਕ ਬੇਨਤੀ ਐ ਰਮਈਏ ਐ ਮੇਰੇ ਮਾਧੋ ਮੇਰੀ ਇੱਕ ਬੇਨਤੀ ਹੈ ਮੇਰੀ ਪੂੰਜੀ ਰਾਖ ਮੁਰਾਰ ਇਹ ਜਿਹੜਾ ਗੱਡਾ ਮੈਂ ਸਮਾਨ ਦਾ ਭਰੇ ਹੈ ਕਿਰਪਾ ਕਰ ਇਹ ਡੂੰਘੇ ਟੋਏ ਵਾਲੇ ਰਸਤੇ ਉੱਚੇ ਪਹਾੜ ਵਾਲੇ ਰਸਤੇ ਇਹ ਗੱਡਾ ਪਾਰ ਕਰ ਜਾਵੇ ਭਾਵ ਮੇਰਾ ਮਨ ਕਮਜ਼ੋਰ ਬੈਲ ਹੈ ਤੂੰ ਕਿਰਪਾ ਕਰ ਇਸ ਸੰਸਾਰ ਸਾਗਰ ਤੋਂ ਮੈਂ ਪਾਰ ਹੋ ਜਾਵਾਂ ਰਾਮਈਏ ਸਿਉਂ ਇੱਕ ਬੇਨਤੀ ਮੇਰੀ ਪੂੰਜੀ ਰੱਖ ਮੁਰਾਰੇ ਓ ਬਨਜਾਰੋ ਰਾਮ ਕੋ ਓ ਬਨਜਾਰੋ ਰਾਮ ਕੋ ਹੋ ਬਨਜਾਰੋ ਰਾਮ ਕੋ ਮੈਂ ਵਣਜਾਰਾ ਵਪਾਰੀ ਹਾਂ
राम दे नाम दा मैं सहज दा व्यापार करना वा नाम दा व्यापार करना वा हों बनजारो राम को सहज करो व्यापार ओ बनजारो राम को ओ बनजारो राम को मैं राम नाम तन ला दिया मैं राम नाम दा तन अपने गड्ढे ते लदे अपने मन ते राम नाम दा तन मैं लदे है पर जिहड़ा संसार है इसने बिख बिख कहंदे ने जहर अपने मन ते जहर लदे भाव मन साफ नहीं मन विषय विकारां विच लोकां दा फसे है पर मेरे रमैये मैं अपने मन ते तेरा नाम लदे है नाम भी ओ जड़ा बड़ा प्यारा लगदा है क्योंकि तू भी प्यारा है तेरा नाम भी प्यारा है पर ये संसार तेरे इस प्यारे नाम नूं छड के अपने मना दे विच बिख जहर लदी फिरदे ने मैं राम नाम तन ला दिया मैं राम नाम तन ला दिया बिख ला दी संसारे ओ बनजारो राम को ओ बनजारो राम को उरवार पार के दानिया उरवार पार के दानिया ऐ लेखा लिखन वाले हो लिख ले वो आल पताल जो मर्जी लिख लो मैनू हुण लेखे दी परवाह नहीं क्योंकि मैं राम नाम दा व्यापारी हां उरवार पार के दानिया लिख ले हो आल पताल ओ बनजारो राम को ओ बनजारो राम को मोह जम ना लग गई भगत जी कहंदे मोहे जम डंड ना लग गई मैनू जमा दा डर नहीं क्यों तजिया ले सर्ब जंजाल मैं सारे धंधे झूठे छड़ दिते इस करके मैनू जमा दा डंड नहीं लगेगा भगत रविदास दुनिया दे काम कार देख के रब नाल जोड़े मन उदास हो गया कि दुनिया की कर दी देव ने शिकारी बड़े ध्यान दे नाल ए शब्द सुन रहे है मोहे जम डंड ना लग गई तजिया ले सर्ब जंजाल ओ बनजारो राम को
राम को। जैसा रंग कुसुंब का, कुसुंबे का रंग बड़ा कच्चा होता है, कपड़े नु चाड़ो तो वो कुसुंबे का रंग उस वेले उतर जाएगा। भगत जी कहंदे ने जिस तरह कुसुंबे का रंग पक्का नहीं, इसे तरह यह संसार है, यह भी विनाश होण वाला, इत्थे कोई हमेशा रहिंदा नहीं। जैसा रंग कुसुंब का तैसा एहो संसार, ओ बनजारो राम को, ओ बनजारो राम को। मेरे रमैये रंग मजीठ का, मेरे रमैये रंग मजीठ का, कहो रविदास चमार। भगत रविदास कहंदे ने मैं चमार हां, जुतियां गंढन वाला नीवी जात दा, पर जिहड़ा मेरा रमैया मेरा राम है, उसने मेरे ते ऐसा राम दा रंग चाड़िया है कि मैं हुण जमदूतां तो डरदा नहीं, दुनिया का कोई भी दुख कलेश मेरे लागे नहीं आता। राम का रंग बड़ा पक्का है, जिन्हों चढ़ जावे उन्हों फेर दुनिया का कोई भी दुख कलेश पो नहीं सकता। मेरे रमैये रंग मजीठ का, कहो रविदास चुमारे, ओ बनजारो राम को, ओ बनजारो राम को। इस शब्द का ऐसा असर होया, देवनेत शिकारी माड़े काम छड़ के हुण सचमुच ही चंगा इंसान बन गया। भगत रविदास जी का पहला सेवक देवनेत शिकारी बने, क्योंकि उपदेश जी सच का है। भगत रविदास काशी बनारस रहिंदे सन, पर कुछ लोग ये चंगा नहीं सी समझते कि रविदास चमार है, इहदी पूजा हो रही है। कुछ पंडित जिन्हां दे मन विच ना राम वसिया ना राम नूं समझिया, ओ भगत रविदास नूं बहुत माड़ा समझदे सन। एक दिन कुछ बाजीगर तमाशा दिखा रहे सन, लोग खुश होके उन्हां नूं पैसे दे रहे ने। भगत रविदास जी का डेरा भी कोल सी, उन्हां पंडितां ने सलाह की क्यों ना रविदास जी की परे बाजार बेइज्जती की जाए। ये बेइज्जती तां होवे बाजीगर तमाशा दिखाण ते भगत रविदास कोई पैसा ना दे सके। इन्हां पंडितां ने बाजीगरां नूं कहा, तुसी रविदास नूं तमाशा दिखाओ, ओह तुहानूं सोने दीआं मोहरां देणगे। बाजीगर बड़े खुश होए, ये सारे जने भगत रविदास जी दे कोल चले गए। जाके इन्हां ने अपना तमाशा शुरू किया, बड़े लोग इकट्ठे हो गए।
ਪੰਡਤਾਂ ਨੇ ਇਹ ਗੱਲ ਫੈਲਾ ਦਿੱਤੀ ਕਿ ਰਵਿਦਾਸ ਜੀ ਨੇ ਇਹਨਾਂ ਬਾਜੀਗਰਾਂ ਨੂੰ ਸੋਨੇ ਦੀਆਂ ਮੋਹਰਾਂ ਦੇਣੀਆਂ। ਲੋਕ ਬੜੇ ਇਕੱਠੇ ਨੇ, ਮੋਹਰਾਂ ਤੇ ਭਗਤ ਕੋਲ ਹੈ ਨਹੀਂ, ਆਪੇ ਇਹਨਾਂ ਦੀ ਬੇਇੱਜ਼ਤੀ ਹੋ ਜਾਏਗੀ। ਬਾਜੀਗਰਾਂ ਨੇ ਤਮਾਸ਼ਾ ਦਿਖਾਇਆ। ਜੋ ਬਾਜੀਗਰਾਂ ਦਾ ਸੁਭਾਅ ਹੁੰਦਾ, ਤਮਾਸ਼ਾ ਦਿਖਾਉਣ ਤੋਂ ਬਾਅਦ ਪੈਸੇ ਮੰਗੇ, ਸੋਨੇ ਦੀਆਂ ਮੋਹਰਾਂ ਮੰਗੀਆਂ। ਭਗਤ ਜੀ ਦੇ ਸੇਵਕ ਨੇ ਮੋਹਰਾਂ ਦੀ ਮੁੱਠ ਭਰ ਕੇ ਬਾਜੀਗਰਾਂ ਦੀ ਝੋਲੀ ਪਾ ਦਿੱਤੀ। ਪੰਡਿਤ ਬੜੇ ਹੈਰਾਨ ਹੋਏ ਕਿ ਇਸ ਰਵਿਦਾਸ ਚਮਾਰ ਕੋਲ ਸੋਨੇ ਦੀਆਂ ਮੋਹਰਾਂ। ਸਾਰੇ ਇਕੱਠੇ ਹੋ ਗਏ ਤਾਂ ਉਸ ਵਕਤ ਭਗਤ ਰਵਿਦਾਸ ਜੀ ਨੇ ਉਹਨਾਂ ਲੋਕਾਂ ਨੂੰ ਬਾਣੀ ਦੁਆਰਾ ਫਿਰ ਕੀ ਸਮਝਾਇਆ। ਮਾਟੀ ਕਾ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਤੋਰੇ ਫਿਰਤ ਹੈ। ਮਿੱਟੀ ਦਾ ਇਹ ਇਨਸਾਨ ਕਿਸ ਤਰ੍ਹਾਂ ਨੱਚਦਾ, ਸੁਣਦਾ, ਦੇਖਦਾ, ਬੋਲਦਾ ਤੇ ਦੌੜਿਆ ਫਿਰਦਾ ਮਾਇਆ ਵਾਸਤੇ ਦਿਨ ਰਾਤ, ਆਰਾਮ ਵੀ ਨਹੀਂ ਕਰਦਾ। ਮਾਟੀ ਕਾ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਤੋਰੇ ਫਿਰਤ ਹੈ। ਜਬ ਕਛ ਪਾਵੇ ਤਬ ਗਰਭ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਬ ਕਛ ਪਾਵੇ, ਜਦੋਂ ਕੁਛ ਮਿਲ ਜੇ, ਚੰਗੀ ਮਾਇਆ ਮਿਲ ਜੇ, ਫਿਰ ਇਨਸਾਨ ਗਰਭ ਹੰਕਾਰ ਕਰਦਾ, ਬੜਾ ਖੁਸ਼ ਹੁੰਦਾ, ਮੇਰੇ ਵਰਗਾ ਕੌਣ, ਮੇਰੇ ਕੋਲ ਬੜੀ ਮਾਇਆ। ਜਦੋਂ ਨੁਕਸਾਨ ਹੋ ਜਾਏ ਫਿਰ ਇਹ ਰੋਣ ਬਹਿ ਜਾਂਦਾ। ਕਈ ਵਾਰੀ ਕਾਰੋਬਾਰ 'ਚ ਕਿਸੇ ਨੂੰ ਘਾਟਾ ਪੈ ਜਾਏ ਤੇ ਕਈਆਂ ਦਾ ਹੱਟ ਫੇਲੀ ਹੋ ਜਾਂਦਾ। ਮਾਇਆ ਆਵੇ ਇਨਸਾਨ ਖੁਸ਼ ਹੁੰਦਾ, ਜੇ ਚਲੀ ਜਾਵੇ ਫਿਰ ਰੋਣ ਬਹਿ ਜਾਂਦਾ। ਜਬ ਕਛ ਪਾਵੇ ਤਬ ਗਰਭ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮਨ ਬਚ ਕ੍ਰਮ ਰਸ ਕਸੇ ਲੁਭਾਨਾ, ਬਿਨਸ ਗਿਆ ਜਾਏ ਕਉ ਸਮਾਨਾ। ਮਨ ਬਚ ਕ੍ਰਮ ਰਸ, ਜਿਹੜਾ ਮਨ ਹੈ ਇਹਦੇ ਵਿਸ਼ੇ ਵਿਕਾਰਾਂ ਵਿੱਚ ਲੱਗਾ ਹੋਇਆ, ਨਾਮ ਵੱਲ ਜੁੜਿਆ ਹੀ ਨਹੀਂ, ਤੇ ਮਾਇਆ ਆਣ ਦਾ ਹੰਕਾਰ ਤੇ ਜਾਣ ਦਾ ਦੁੱਖ ਉਹਨਾਂ ਨੂੰ ਹੀ ਹੁੰਦਾ ਜਿਨ੍ਹਾਂ ਦਾ ਮਨ ਵਿਸ਼ੇ ਵਿਕਾਰਾਂ ਵਿੱਚ, ਮਾਇਆ ਵਿੱਚ ਲੱਗਾ। ਮਨ ਬਚ ਕ੍ਰਮ ਰਸ ਕਸੇ ਲੁਭਾਨਾ, ਬਿਨਸ ਗਿਆ ਜਾਏ ਕਉ ਸਮਾਨਾ। ਕਹਿ ਰਵਿਦਾਸ ਬਾਜੀ ਜਗ ਬਾਈ, ਬਾਜੀ ਗਰ ਸੂ ਮੋਹਿ ਪ੍ਰੀਤ ਬਣਿਆ। ਭਗਤ ਰਵਿਦਾਸ ਕਹਿੰਦੇ ਉਹ ਪਰਮੇਸ਼ਰ ਬਾਜੀਗਰ ਹੈ ਜਿਹਨੇ ਇਹ ਦੁਨੀਆ ਬਣਾਈ, ਆਪਣੀ ਖੇਡ ਦੇਖਦਾ ਹੈ ਤੇ ਖੁਸ਼ ਹੋ ਰਿਹਾ ਤੇ ਉਸ ਬਾਜੀਗਰ ਦੇ ਨਾਲ ਮੈਨੂੰ ਪਿਆਰ ਹੋ ਗਿਆ। ਇਹ ਬਾਜੀਗਰ ਜਿਹਨਾਂ ਹੁਣ ਤਮਾਸ਼ਾ ਦਿਖਾਇਆ, ਇਹ ਬਾਜੀਗਰ ਵੀ ਨਹੀਂ ਪਰ ਉਹ ਪਰਮੇਸ਼ੁਰ ਸੱਚਾ ਬਾਜੀਗਰ ਹੈ ਜਿਹਨੇ ਇਹ ਦੁਨੀਆ ਬਣਾਈ ਏ ਤੇ ਦੁਨੀਆ ਦੀ ਖੇਡ ਪਿਆ ਦੇਖਦਾ ਹੈ। ਨਾਲੇ ਪੰਡਤਾਂ ਨੂੰ ਉਪਦੇਸ਼ ਕੀਤਾ ਕਿ ਹਰ ਵੇਲੇ ਮਾਇਆ ਬਾਰੇ ਸੋਚਦੇ, ਆਪਣੀ ਉਸਤਤ ਬਾਰੇ ਸੋਚਦੇ ਪਰ ਨਾਲ ਮਾਇਆ ਨਹੀਂ ਜਾਂਦੀ, ਨਾ ਹੀ ਤੁਹਾਡੀ ਝੂਠੀ ਉਸਤਤ ਨਾਲ ਜਾਣੀ। ਇਹ ਤੇ ਰਾਮ ਦਾ ਨਾਮ ਹੈ ਜਿਹਨੇ ਸਾਰਿਆਂ ਦੇ ਨਾਲ ਜਾਣਾ ਹੈ ਤੇ ਉਧਾਰ ਕਰਨਾ ਹੈ। ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀ ਗਰ ਸੂ ਮੋਹਿ ਪ੍ਰੀਤ ਬਣਿਆ। ਓ ਬਨਜਾਰੋ ਰਾਮ ਕੋ,
बनजारो राम को मेरा टांडा लादिया जाए रे मेरा टांडा लादिया जाए रे ओ बनजारो राम को भगत रविदास अयोध्या गए अयोध्या श्री रामचंद्र की नगरी कही जाती है बड़े लोग दर्शन वास्ते आए पर कुदरती गल है जिथे सच होवे उथे झूठ भी होंदा है ते सच्चे आदमी नूं झूठे आदमी चंगा नहीं समझदे एक दिन बड़ी संगत आके बैठी भगत रविदास उस परमेश्वर दे नाम दा उपदेश कर रहे कुछ ब्राह्मणा ने जड़े अपने आप नूं उच्चा सुचा समझदे सन ए समझदे सन कि राम दा नाम सिर्फ उची जात वाले जप सकदे ने कोई होर नहीं उन्हां दो बोरियां दे विच ठीकरियां भरियां ने ए ठीकरियां मिट्टी दे टुटे भांडे मटके उन्हां नूं तोड़ के दो बोरियां भर के परे दरबार विच लै आए भगत रविदास जी दे अगे ए दोनों बोरियां रखियां टुटे बर्तना दियां ते नाले बड़ी श्रद्धा दिखांदियां होयां आखिया भगत जी तुहाडी शोभा सुनी तुहाडी शोभा सुन के असीं तुहाडे कोल आए ए दो बोरियां सोने दियां मोहरां दियां भरियां ने साडी इच्छा है कि जदों भी इस कीर्तन दा भोग पवे जिन्नी भी संगत आई है सारियां नूं ए सोने दियां मोहरां दित्तियां जाण सारी संगत नूं सोने दियां मोहरां सुनन वाले भी हैरान होए इन्हां पंडतां इहो ही सोचिया कि जदों बोरियां खोलियां जाणगियां टुटे बर्तन निकलणगे तां हर पासे हासा मच जाएगा ते भगत जी दी निरादरी हो जाएगी ओ बनजारो राम को ओ बनजारो राम को मेरा टांडा लादियां जाए रे मेरा टांडा लादियां जाए रे ओ बनजारो राम रविदास जी दीवान सजा के बैठे ने पंडता ने टुटे बर्तना दियां दो बोरियां भर के लियांदियां ते कहा भगत जी तुहाडी शोभा सुन के असी ये सोने दियां मोहरां लैके आए हां कीर्तन दा भोग पवे ਤਾਂ ਸੰਗਤ ਦੇ ਵਿੱਚ ਇਹ ਮੋਹਰਾਂ ਵੰਡ ਦੇਣੀਆਂ ਭਗਤ ਜੀ ਜਾਣਦੇ ਸਨ ਕਿ ਇਹਨਾਂ ਲੋਕਾਂ ਨੇ ਮਖੌਲ ਕੀਤਾ ਦੋ ਬੋਰੀਆਂ ਸੋਨੇ ਦੀਆਂ ਭਰ ਕੇ ਕੌਣ ਲਿਆ ਸਕਦਾ ਪਰ ਉਹਨਾਂ ਨੂੰ ਆਪਣੇ ਰਾਮ ਤੇ ਭਰੋਸਾ ਸੀ ਕੀਰਤਨ ਹੋਇਆ ਸੰਗਤ ਨੂੰ ਉਪਦੇਸ਼ ਕੀਤਾ ਭੋਗ ਪੈ ਗਿਆ
ਹੁਕਮ ਕੀਤਾ ਭਗਤ ਜੀ ਨੇ ਕਿ ਇਹਨਾਂ ਪੰਡਤਾਂ ਦੀ ਇੱਛਾ ਹੈ ਕਿ ਸੋਨੇ ਦੀਆਂ ਮੋਹਰਾਂ ਸੰਗਤ ਵਿੱਚ ਵੰਡੀਆਂ ਜਾਣ। ਲਓ ਹੁਣ ਸੋਨੇ ਦੀਆਂ ਮੋਹਰਾਂ ਸੰਗਤ ਵਿੱਚ ਵੰਡਦੇ। ਦੋ ਤਿੰਨ ਸੇਵਾਦਾਰ ਉੱਠੇ, ਪੰਡਿਤ ਬੜੇ ਖੁਸ਼ ਨੇ, ਹੁਣੇ ਬੋਰੀ ਦਾ ਮੂੰਹ ਖੁੱਲੇਗਾ, ਟੁੱਟੇ ਬਰਤਨ ਬਾਹਰ ਨਿਕਲਣਗੇ, ਸਾਰੇ ਲੋਕ ਹੱਸ ਪੈਣਗੇ, ਸਾਰੀ ਸੰਗਤ ਵਿੱਚ ਭਗਤ ਰਵਿਦਾਸ ਦੀ ਬੇਇੱਜ਼ਤੀ ਹੋ ਜਾਏਗੀ। ਪਰ ਕਹਿੰਦੇ ਨੇ ਜਿਹਦੇ ਵੱਲ ਰੱਬ ਹੋਵੇ, ਜਿਹਦੇ ਵੱਲ ਪਰਮੇਸ਼ੁਰ ਹੋਵੇ, ਉਹਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਤੁਦ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਐ ਵਾਹਿਗੁਰੂ, ਜੇ ਤੂੰ ਮੇਰੇ ਵੱਲ ਹੈ ਤਾਂ ਮੈਨੂੰ ਕਿਸੇ ਦੀ ਵੀ ਚਿੰਤਾ ਕੋਈ ਨਹੀਂ, ਮੈਂ ਤੇਰਾ ਹਾਂ। ਤੂੰ ਮੇਰਾ ਹੋ ਗਿਆ ਤੇ ਫਿਰ ਦੁਨੀਆਂ ਦੇ ਕੋਲੋਂ ਡਰਨ ਦੀ ਕੀ ਲੋੜ ਹੈ। ਬੋਰੀ ਦਾ ਮੂੰਹ ਸੇਵਕਾਂ ਨੇ ਖੋਲਿਆ, ਬੋਰੀ ਉਲਟਾਈ ਤੇ ਸੱਚਮੁੱਚ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗ ਗਿਆ। ਦੂਸਰੀ ਬੋਰੀ ਖੋਲੀ, ਉਹਦੇ ਵਿੱਚ ਵੀ ਸੋਨੇ ਦੀਆਂ ਮੋਹਰਾਂ ਨਿਕਲੀਆਂ। ਇਹ ਜਿਹੜੇ ਪੰਡਿਤ ਸਨ, ਟੁੱਟੇ ਬਰਤਨ ਭਰ ਕੇ ਲਿਆਏ ਸਨ, ਹੈਰਾਨ ਹੋ ਗਏ, ਸ਼ਰਮਿੰਦੇ ਹੋ ਗਏ, ਅੱਖਾਂ ਨੀਵੀਆਂ। ਅਸੀਂ ਤੇ ਭਗਤ ਰਵਿਦਾਸ ਦੀ ਬੇਇੱਜ਼ਤੀ ਕਰਨੀ ਚਾਹੁੰਦੇ ਸਾਂ, ਪਰ ਇੱਥੇ ਤੇ ਭਗਤ ਰਵਿਦਾਸ ਦੀ ਲਾਜ ਉਸ ਪਰਮੇਸ਼ਰ ਨੇ ਰੱਖੀ। ਤਾਂ ਉਸ ਵਕਤ ਇਸ ਸ਼ਬਦ ਦਾ ਉਪਦੇਸ਼ ਭਗਤ ਰਵਿਦਾਸ ਜੀ ਨੇ ਉਹਨਾਂ ਅਹੰਕਾਰੀ ਲੋਕਾਂ ਨੂੰ ਕੀਤਾ। ਚਮਰਟਾ ਗਾਂਠ ਨਾ ਜਾਣੇ ਲੋਕ ਗਠਾਵੇ ਪਨਹੀਂ। ਚਮਰਟਾ ਸਰੀਰ ਨੂੰ ਵੀ ਕਹੇ ਕਿ ਲੋਕ ਆਪਣੇ ਇਸ ਸਰੀਰ ਨੂੰ ਬੜਾ ਸੰਭਾਲ ਸੰਭਾਲ ਕੇ ਰੱਖਦੇ, ਸਰੀਰ ਦੀ ਪਾਲਣਾ ਵਾਸਤੇ ਬੜਾ ਕੁਝ ਕਰਦੇ ਨੇ ਤੇ ਆਪਣੇ ਆਪ ਨੂੰ ਦੁਨੀਆਂ ਦੇ ਨਾਲ ਵੀ ਲੋਕ ਗੰਢਦੇ ਨੇ। ਚਮਰਟਾ ਗਾਂਠ ਨਾ ਜਾਣੇ ਲੋਕ ਗਠਾਵੇ ਪਨਹੀਂ। ਮੈਨੂੰ ਜੁੱਤੀਆਂ ਗੰਢਣੀਆਂ ਨਹੀਂ ਆਉਂਦੀਆਂ। ਸ਼ਬਦ ਦਾ ਦੂਸਰਾ ਭਾਵ ਪਨਹੀ ਜੁੱਤੀ ਨੂੰ ਕਿਹਾ, ਪਰ ਲੋਕ ਮੇਰੇ ਕੋਲੋਂ ਜੁੱਤੀਆਂ ਗੰਢਾਉਂਦੇ ਨੇ। ਦੂਜਾ ਭਾਵ, ਇਹ ਸਰੀਰ ਵੀ ਇੱਕ ਜੁੱਤੀ ਹੈ ਚਮੜੇ ਦੀ, ਲੋਕ ਇਹਨੂੰ ਬੜਾ ਬਣਾ ਸਵਾਰ ਕੇ ਰੱਖਦੇ ਨੇ, ਪਰ ਇਹ ਤੇ ਖਤਮ ਹੋ ਜਾਂਦਾ ਹੈ। ਚਮਰਟਾ ਗਾਂਠ ਨਾ ਜਾਣੇ ਲੋਕ ਗਠਾਵੇ ਪਨਹੀਂ। ਆਰ ਨਹੀਂ ਜੇ ਤੋਂ ਪੋ ਨਹੀਂ ਰਾਮ ਬੀਠਾਰੋ ਪੋ। ਲੋਕ ਗੰਠ ਗੰਠ ਖਰਾ ਬਿਗੁਚਾ ਹਾਂ ਬਿਨ ਗਾਂਠੇ ਜਾਏ ਪਹੁੰਚਾ। ਇਹ ਲੋਕ ਆਪਣੇ ਆਪ ਨੂੰ ਬੜਾ ਬਣਾਉਂਦੇ ਸਵਾਰਦੇ ਨੇ, ਆਪਣੇ ਆਪ ਨੂੰ ਦੁਨੀਆਂ ਦੇ ਨਾਲ ਬੰਨਦੇ ਨੇ, ਗੰਢਦੇ ਨੇ ਤੇ ਖੱਜਲ ਖਰਾਬ ਹੋ ਰਹੇ ਨੇ। ਪਰ ਮੈਂ ਆਪਣੇ ਆਪ ਨੂੰ ਦੁਨੀਆਂ ਦੇ ਨਾਲ ਬੰਨਿਆ ਨਹੀਂ ਤੇ ਸਿੱਧਾ ਰੱਬ ਕੋਲ ਜਾ ਪਹੁੰਚੀ। ਲੋਕ ਗੰਠ ਗੰਠ ਖਰਾ ਬਿਗੁਚਾ ਹਾਂ ਬਿਨ ਗਾਂਠੇ ਜਾਏ ਪਹੁੰਚਾ। ਰਵਿਦਾਸ ਜਪੇ ਰਾਮ ਨਾਮਾ ਮੋਹਿ ਜਮਸਿਉ ਨਾਹੀ ਕਾਮਾ। ਭਗਤ ਜੀ ਕਹਿੰਦੇ, ਮੈਂ ਤੇ ਰਾਮ ਨਾਮ ਜਪੇ ਤੇ ਮੈਨੂੰ ਜਮਾ ਦੇ ਨਾਲ ਹੋਣ ਕੋਈ ਕੰਮ ਨਹੀਂ। ਰਾਮ ਨਾਮ ਜਿਹੜਾ ਜਪ ਲਵੇ ਉਹਨੂੰ ਜਮ ਨਹੀਂ ਸਤਾਉਂਦੇ। ਤੇ ਭਾਈ, ਇੱਥੇ ਉੱਚੀ ਜਾਤ ਨੀਵੀਂ ਜਾਤ ਦਾ ਸਵਾਲ ਨਹੀਂ, ਇੱਥੇ ਤੇ ਅਮਲਾਂ ਦੇ ਨਬੇੜੇ ਨੇ। ਜਿਹਦੇ ਅਮਲ ਚੰਗੇ ਨੇ, ਜਿਹਦੇ ਕਰਮ ਚੰਗੇ ਨੇ,
ਉਹ ਪਰਮੇਸ਼ਰ ਉਹਨੂੰ ਗੱਲ ਦੇ ਨਾਲ ਲਗਾਉਂਦਾ ਹੈ, ਉਹਨਾਂ ਚ ਮਾਰ ਦੇਖਦਾ ਹੈ, ਨਾ ਕੋਈ ਉੱਚੀ ਜਾਤ ਦਾ ਦੇਖਦਾ ਹੈ। ਉਹਦੀ ਨਿਗਾਹ ਵਿੱਚ ਉਹ ਚੰਗਾ ਹੈ ਜਿਹਦੇ ਕਰਮ ਚੰਗੇ। ਇਸ ਸ਼ਬਦ ਦਾ ਉਪਦੇਸ਼ ਸੁਣ ਕੇ ਉਹਨਾਂ ਸਾਰਿਆਂ ਲੋਕਾਂ ਨੇ ਭਗਤ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਨਾਲੇ ਆਪਣੀ ਕੀਤੀ ਹੋਈ ਭੁੱਲ ਦੀ ਖਿਮਾ ਮੰਗੀ ਅਤੇ ਭਗਤ ਜੀ ਨੇ ਕਿਹਾ, ਦੁਨੀਆਂ ਵਿੱਚ ਆਏ ਹੋ, ਰਾਮ ਦੇ ਨਾਮ ਦਾ ਵਪਾਰ ਕਰੋ, ਐਵੇਂ ਝੂਠੀਆਂ ਕੰਮਾਂ ਪਿੱਛੇ ਪੈ ਕੇ ਆਪਣਾ ਜਨਮ ਖਰਾਬ ਨਾ ਕਰੋ। ਕੋ ਬਨਜਾਰੋ ਰਾਮ ਕੋ, ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆਂ ਜਾਏ ਰੇ, ਮੇਰਾ ਟਾਂਡਾ ਲਾਦਿਆਂ ਜਾਏ ਰੇ। ਕੋ ਬਨਜਾਰੋ ਰਾਮ ਰਾਮ ਕੋ। ਭਗਤ ਰਵਿਦਾਸ ਦੀ ਸੋਭਾ ਸੁਣ ਕੇ ਜਿਸ ਤਰ੍ਹਾਂ ਝਾਲਾਂ ਬਾਈ ਬਨਾਰਸ ਆਈ ਸੀ, ਇਸੇ ਤਰ੍ਹਾਂ ਮੇਰਾ ਜਿਹਦੇ ਦੋਹੇ ਲੋਕ ਬੜੇ ਪਿਆਰ ਨਾਲ ਪੜ੍ਹਦੇ ਨੇ, ਇਹ ਕ੍ਰਿਸ਼ਨ ਭਗਵਾਨ ਦੀ ਭਗਤਨੀ ਸੀ, ਪਰ ਮੀਰਾ ਦੇ ਮਨ ਨੂੰ ਦਰਸ਼ਨਾਂ ਦੀ ਖਿੱਚ ਸਤਾਉਂਦੀ ਰਹਿੰਦੀ ਸੀ, ਮਨ ਵਿੱਚ ਸ਼ਾਂਤੀ ਨਹੀਂ ਸੀ। ਮੀਰਾ ਨੇ ਭਗਤ ਰਵਿਦਾਸ ਦੀ ਬੜੀ ਸੋਭਾ ਸੁਣੀ, ਰਾਜਭੋਜ ਦੇ ਨਾਲ ਮੀਰਾ ਦਾ ਵਿਆਹ ਹੋਇਆ, ਰਾਜਭੋਜ ਦੀ ਮੌਤ ਹੋ ਗਈ ਤਾਂ ਮੀਰਾ ਨੂੰ ਵੈਰਾਗ ਲੱਗ ਗਿਆ। ਇਹ ਵੈਰਾਗ ਹੌਲੀ ਹੌਲੀ ਕ੍ਰਿਸ਼ਨ ਭਗਵਾਨ ਦੇ ਚਰਨਾਂ ਵੱਲ ਲੈ ਤੁਰੇ, ਕ੍ਰਿਸ਼ਨ ਭਗਵਾਨ ਦੇ ਦਰਸ਼ਨਾਂ ਦੀ ਖਿੱਚ ਸੀ, ਤਾਂ ਇਸ ਨੇ ਬੜੇ ਭਜਨ ਉਚਾਰੇ ਕ੍ਰਿਸ਼ਨ ਭਗਵਾਨ ਦੇ, ਔਰ ਹਰ ਵਕਤ ਵੈਰਾਗ ਦੇ ਵਿੱਚ ਇਹਦਾ ਮਨ ਰਹਿਣਾ। ਮੀਰਾ ਨੇ ਹੁਣ ਆਪਣੇ ਦੇਸ਼ ਤੋਂ ਤੁਰਨ ਦੀ ਤਿਆਰੀ ਕੀਤੀ, ਤੁਰਦੀ ਹੋਈ ਬਨਾਰਸ ਜਾ ਪਹੁੰਚੀ, ਪਰ ਹੈ ਸੀ ਰਾਜਪੂਤ ਤੇ ਭਗਤ ਰਵਿਦਾਸ ਜਾਤ ਦੇ ਜਮਾਰ, ਪਰ ਜਿੱਥੇ ਪਿਆਰ ਹੋਵੇ ਉੱਥੇ ਜਾਤ ਪਾਤ ਨਹੀਂ ਦੇਖੀ ਜਾਂਦੀ। ਇਹ ਮੀਰਾ ਭਗਤ ਰਵਿਦਾਸ ਜੀ ਦੇ ਆਸ਼ਰਮ ਜਾ ਪਹੁੰਚੀ, ਦਰਸ਼ਨ ਕੀਤੇ, ਜਿਹੜਾ ਮਨ ਤੜਫਦਾ ਸੀ ਉਹ ਮਨ ਹੁਣ ਸ਼ਾਂਤ ਹੋ ਗਿਆ। ਇਸ ਗੱਲ ਦਾ ਪਤਾ ਚੰਦਰਭਾਗ ਨੂੰ ਲੱਗਾ ਕਿ ਮੀਰਾ ਜਿਹੜੀ ਹੈ ਇਹ ਚਮਾਰ ਰਵਿਦਾਸ ਨੂੰ ਗੁਰੂ ਬਣਾ ਬੈਠੀ, ਤਾਂ ਇਹਨਾਂ ਨੂੰ ਬਹੁਤ ਬੁਰਾ ਲੱਗਾ ਕਿ ਇਸ ਮੀਰਾ ਨੂੰ ਤੇ ਖਤਮ ਕਰ ਦੇਣਾ ਚਾਹੀਦਾ, ਜਿਹਨੇ ਚਮਾਰ ਨੂੰ ਗੁਰੂ ਬਣਾ ਕੇ ਆਪਣਾ ਧਰਮ ਭ੍ਰਿਸ਼ਟ ਕਰ ਲਿਆ। ਕੋ ਬਨਜਾਰੋ ਰਾਮ ਕੋ, ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆਂ ਜਾਏ ਰੇ, ਮੇਰਾ ਟਾਂਡਾ ਲਾਦਿਆਂ ਜਾਏ ਰੇ। ਕੋ ਬਨਜਾਰੋ ਰਾਮ ਕੋ, ਕੋ ਬਨਜਾਰੋ ਰਾਮ ਕੋ। ਇਹ ਮੀਰਾ ਨਾਮ ਵਿੱਚ ਰੰਗੀ ਹੋਈ ਮੋੜ ਆਪਣੇ ਦੇਸ਼ ਆ ਪਹੁੰਚੀ, ਰਾਣਾ ਸਾਂਘਾ ਤੇ ਚੰਦਰਭਾਗ ਇਹਨਾਂ ਨੂੰ ਬਹੁਤ ਬੁਰਾ ਲੱਗਾ। ਮੀਰਾ ਨੇ ਰਾਜਪੂਤ ਹੋ ਕੇ
एक चमार नू गुरु बनाया मेरा अपने टिकाने आके आराम करन लग पई किसे गल की परवाह ना की थी। मेरा बीमार हो गई बहुत बीमार है चंद्रभाग कहन लगे मौका चंगा है मेरा जिसने चमार नू गुरु बना के साडे मथे ते कलंक लाया इन क्यों ना दवाई दी जगह जहर दे के खत्म कर दिता जाए। चंद्रभाग ने दवाई दी जगह प्याले दे विच जहर पाया मीरां दे कोल जा पहुंचिया कहन लगा मीरां एले दवाई दवाई पी तेरी बीमारी दूर हो जाएगी। जेड़े भगत होंदे ने उन्हां दे मन बड़े कोमल होंदे ने उन्हां दे मन विच वैर विरोध की भावना नहीं होंदी। मीरां ने जहर दा प्याला फड़िया वो जहर दा प्याला नाम जपने आ पी लिया। चंद्रभाग देख रहा है बस हुण भी खत्म होई मेरा हुण भी खत्म होई पर हैरान हो गया उस जहर ने मेरा ते कोई असर नहीं किया सगों सचमुच ही ओदी बीमारी जांदी रही। ए राम नाम दा प्रताप है पर हर कोई इसनु समझ नहीं सकता। ओ बनजारो राम को ओ बनजारो राम को मेरा टांडा लादियां जाए रे मेरा टांडा लादियां जाए रे बनजारो राम को ओ बनजारो राम को। मीरा ठीक हो गई चंद्रभाग दा ए दाना चलिया जहर दे के मारन वाला ता चंद्रभाग ने एक सपेरे नू बुलाया क्या कोई जहरीला सप लिया जेड़ा मीरा नू डंग मारे मीरा खत्म हो जाए। मीरा अपने कमरे च बैठी भगत रविदास जी दे चरणा दे नाल मन जोड़े है उन्हां दा उचारे होया शब्द पढ़ रही है। इन्ने नू सपेरी ने सप छड़िया ओ सप जिहड़ा सी उसने भी मीरा नू कुछ ना किया सगा इतिहास च लिखे है कि ओ जिहड़ा सप सी फुलां दा हार बन गया। चंद्रभाग इन्ना कुछ देख के हाली भी ओदा मन खुश नहीं होया समझ नहीं आई हाली भी ओ चाहुंदा है कि मीरा नू मैं खत्म करूं। राणा सांगा नू पता लगा समझाया कि मीरा नू मारन वास्ते जहर दिता सप छड़िया सप भी फुल्लां दी माला बन गई इहदा प्यार सच्चा है रविदास भगत भी सच्चा लगता है। राणा सांगा राजपूत राजा भगत रविदास जी का श्रद्धालु बन गए और भगत रविदास जी नू मोड़ विच बुलाया भगत जी अपने चेलियां दे नाल सेवकां दे नाल मोड़ आ पहुंचे दूरों दूरों संगतां आन लग पईआं रोज सत्संग हुंदा है मीरा भी आके बहिंदी है अपने गुरदेव रविदास दे दर्शन करदी है खुश हुंदी है। ते चंद्रभाग उन्हों चंगा नहीं लगता कि एक चमार रविदास दे चरणा ते लोग मथा टेकन
ਤੇ ਨਾਲੇ ਮੇਰਾ ਵੀ ਮੱਥਾ ਟੇਕੇ। ਇਸ ਨੇ ਸੋਚਿਆ ਕਿ ਹੁਣ ਇਹੋ ਹੀ ਮੌਕਾ ਹੈ ਕਿ ਭਗਤ ਰਵਿਦਾਸ ਨੂੰ ਵੀ ਖਤਮ ਕਰ ਦਿੱਤਾ ਜਾਏ ਤੇ ਨਾਲ ਹੀ ਮੇਰਾ ਨੂੰ ਵੀ ਖਤਮ ਕਰ ਦਿੱਤਾ ਜਾਏ। ਕੋ ਬਨਜਾਰੋ ਰਾਮ ਕੋ, ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆਂ ਜਾਏ ਰੇ। ਮੇਰਾ ਟਾਂਡਾ ਲਾਦਿਆਂ ਜਾਏ ਰੇ, ਓ ਬਨਜਾਰੋ ਰਾਮ ਕੋ, ਓ ਬਨਜਾਰੋ ਰਾਮ ਕੋ। ਇੱਕ ਦਿਨ ਦੀਵਾਨ ਸਜਿਆ, ਰਾਜੇ ਮਹਾਰਾਜੇ ਅਮੀਰ ਦੀਵਾਨ ਦੇ ਵਿੱਚ ਹਾਜ਼ਰ ਹੋਏ। ਭਗਤ ਰਵਿਦਾਸ ਜੀ ਆਪਣੇ ਆਸਣ ਤੇ ਬੈਠੇ ਨੇ, ਸਾਹਮਣੇ ਮੀਰਾਂ ਬੈਠੀ। ਭਗਤ ਜੀ ਉਪਦੇਸ਼ ਕਰ ਰਹੇ ਨੇ ਕਿ ਭਾਈ ਰਾਮ ਨਾਮ ਦੇ ਵਪਾਰੀ ਬਣੋ, ਪਾਪਾਂ ਦੇ ਨੇ ਚੰਦਰਭਾਗ। ਆਪਣੇ ਕੁਛ ਆਦਮੀਆਂ ਨੂੰ ਲੈ ਕੇ ਲੁਕ ਕੇ ਬੈਠਾ ਕਿ ਕਦੋਂ ਮੌਕਾ ਬਣੇ ਭਗਤ ਰਵਿਦਾਸ ਨੂੰ ਮੀਰਾਂ ਦੇ ਸਮੇਤ ਖਤਮ ਕਰ ਦਿੱਤਾ ਜਾਏ। ਇੱਕ ਪਾਸੇ ਪਰਮੇਸ਼ਰ ਦੇ ਪਿਆਰੇ, ਪਰਮੇਸ਼ਰ ਨਾਲ ਜੁੜੇ ਹੋਏ, ਦੂਸਰੇ ਪਾਸੇ ਉਹ ਜਿਨ੍ਹਾਂ ਦਾ ਰੱਬ ਤੇ ਭਰੋਸਾ ਨਹੀਂ ਪਰ ਆਪਣੇ ਆਪ ਨੂੰ ਉੱਚੇ ਸਮਝਦੇ ਨੇ। ਪਰ ਉੱਚਾ ਤਾਂ ਉਹ ਹੈ ਜਿਹਦੇ ਮਨ ਵਿੱਚ ਰੱਬ ਵਸੇ ਹੈ। ਚੰਦਰਭਾਗ ਪਿੰਨ ਨਿਸ਼ਾਨਾ ਲਿਆ, ਤੀਰ ਚਲਾਉਣ ਲੱਗਾ ਤੇ ਭਗਤ ਰਵਿਦਾਸ ਜੀ ਉਪਦੇਸ਼ ਕਰ ਰਹੇ ਨੇ, ਐ ਇਨਸਾਨ ਤੂੰ ਇਸ ਸੰਸਾਰ ਦੇ ਸੁੱਖ ਵਾਸਤੇ ਪਾਪ ਕਰਨੇ, ਪਰ ਯਾਦ ਰੱਖ ਉੱਚੀ ਜਾਤ ਹੋਣ ਦੇ ਨਾਲ ਰੱਬ ਦੀ ਦਰਗਾਹ ਵਿੱਚ ਤੇਰਾ ਪਾਰ ਉਤਾਰਾ ਨਹੀਂ ਹੋਣਾ। ਮੈਂ ਚਮਾਰ ਜੁੱਤੀਆਂ ਗੰਢਣਾ ਮੇਰਾ ਕੰਮ ਹੈ, ਮੈਂ ਰਾਮ ਦਾ ਨਾਮ ਜਪਿਆ, ਪਰਮੇਸ਼ਰ ਦਾ ਨਾਮ ਜਪਿਆ, ਮੈਂ ਉੱਚਾ ਹੋ ਗਿਆ। ਤੂੰ ਵੀ ਨਾਮ ਜਪ, ਤੂੰ ਵੀ ਉੱਚਾ ਹੋ ਜਾਏਗਾ ਜਿਹਦਾ ਨਾਮ ਜਪਦਾ ਹੈ। ਐ ਇਨਸਾਨ, ਐ ਭਗਤ, ਉਹਦੇ ਵਰਗਾ ਉਹ ਇਨਸਾਨ ਹੋ ਜਾਂਦਾ ਹੈ। ਮੈਂ ਵੀ ਨਾਮ ਜਪਣਾ ਰਾਮ ਦਾ ਤੇ ਨਾਮ ਜਪ ਕੇ ਮੈਂ ਉਹਦੇ ਵਰਗਾ ਹੋ ਗਿਆ। ਤੁਸੀਂ ਵੀ ਨਾਮ ਜਪੋ, ਤੁਸੀਂ ਵੀ ਉਹਦੇ ਵਰਗੇ ਹੋ ਜਾਓਗੇ। ਉਪਦੇਸ਼ ਇਹ ਸੁਣਿਆ ਚੰਦਰਭਾਗ ਨੇ, ਤੀਰ ਕਮਾਨ ਸੁੱਟਿਆ, ਹੱਥ ਜੋੜੇ ਤੇ ਭਗਤ ਰਵਿਦਾਸ ਜੀ ਦੇ ਸਾਹਮਣੇ ਆ ਕੇ ਖੜਾ ਹੋ ਗਿਆ। ਕਹਿਣ ਲੱਗਾ, ਭਗਤ ਜੀ ਮੈਂ ਤੁਹਾਨੂੰ ਨੀਵੀਂ ਜਾਤ ਦਾ ਸਮਝ ਕੇ ਮਾਰਨਾ ਚਾਹੁੰਦਾ ਸੀ ਨਾਲੇ ਮੀਰਾਂ, ਪਰ ਤੁਹਾਡੇ ਉਪਦੇਸ਼ ਨੇ ਮੈਨੂੰ ਸੋਝੀ ਦਿੱਤੀ ਕਿ ਰੱਬ ਦੀ ਦਰਗਾਹ ਵਿੱਚ ਜਾਤ ਪਾਤ ਦਾ ਸਵਾਲ ਨਹੀਂ, ਉੱਥੇ ਤੇ ਸ਼ਰਧਾ ਪ੍ਰੇਮ ਦੇਖਿਆ ਜਾਂਦਾ ਹੈ। ਮੇਰੇ ਤੇ ਕਿਰਪਾ ਕਰੋ, ਮੇਰੇ ਔਗਣ ਮਾਫ ਕਰੋ ਤੇ ਮੈਨੂੰ ਆਪਣਾ ਸੇਵਕ ਬਣਾ ਲਓ। ਇਹ ਐਸਾ ਉਪਦੇਸ਼ ਸੀ ਕਿ ਚੰਦਰਭਾਗ ਦਾ ਕੋਈ ਕਰਮ ਪਿਛਲਾ ਚੰਗਾ ਕੀਤਾ ਅੱਜ ਪ੍ਰਗਟ ਹੋਇਆ। ਰਾਣਾ ਸਾਂਘਾ ਵੀ ਸੇਵਕ ਬਣਿਆ, ਚੰਦਰਭਾਗ ਵੀ ਸੇਵਕ ਬਣਿਆ ਅਤੇ ਜਿੰਨੇ ਵੀ ਲੋਕ ਬੈਠੇ ਸਨ ਸਾਰੇ ਚਰਨਾਂ ਤੇ ਮੱਥਾ ਟੇਕਣ ਲੱਗ ਪਏ। ਇਹ ਕੌਤਕ ਦੇਖ ਕੇ ਕਿ ਜਿਹਨੇ ਹੁਣੇ ਮਾਰਨਾ ਸੀ ਭਗਤ ਜੀ ਨੂੰ ਉਹ ਚਰਨਾਂ ਦੇ ਆ ਕੇ ਡਿੱਗ ਪਿਆ। ਇਹੋ ਹੀ ਨਜ਼ਾਰਾ ਤੱਕ ਕੇ ਭਗਤ ਰਵਿਦਾਸ ਜੀ ਨੇ ਬਾਣੀ ਦੇ ਵਿੱਚ ਇਹ ਗੱਲ ਕਹੀ, ਮੇਰੀ ਜਾਤ ਕੁੱਟ ਬਾਂਡਿਲਾ
टोर टवंता निति बनारसी आसपासा मेरी जात कुट बांडला टोर टवंता टोर कहंदे ने मरे हुए डंगर भगत जी कहंदे ने मेरी जात नीवी चमारा ने मेरा काम मेरे रिश्तेदारां दा काम मरे हुए डंगर ओ लेके जाना जुतियां गंढनियां ए मेरा काम पर मेरी जात कुट बांडला टोर टवंता निते बनारसी आसपासा अब पिपर प्रदान तह करें डंडौत तेरे नाम सरनाए रवदास दासा ऐ परमेश्वर ऐ दुनिया दे लोको देखो मेरे वाल उस परमेश्वर दी मेरे ते किन्नी कृपा होई किथे मैं चमार मरे हुए डंगर ढोण वाला जुतियां गंढण वाला ते हुण अब विप्र प्रधान वड़े वड़े ब्रह्म तह करे डंडौत मैनु मथा टेकन लग पए ने ए वड़े वड़े राजे महाराजे वड़े वड़े ब्राह्मण मैनु डंडौत करदे ने मैनु मथा टेकदे ने क्यों सिर्फ इस वास्ते तेरे नाम सरनाए रवदास दासा ऐ परमेश्वर ए रवदास तेरी शरण विच आ गया जदों दा मैं तेरी शरण आया मैं उच्चा हो गया ते ए वड़े वड़े ब्राह्मण ए राजी महाराजे मैनु मथा टेकन लग पए ने ए हंकार ने दुनिया नु समझाया है कि मैं चमार मरे हुए जानवर ढोण वाला मैं राम दा नाम जपया उच्चियां जातां वाले मैनु मथा टेकन लग पए ने ते तुसी लोग क्यों नहीं नाम जपदे तुहानू भी दुनिया इसे तरह पूजेगी ए भगत रवदास जी दा उपदेश मैं चमार लोग मैनू मथा टेकदे सिर्फ इसे वास्ते मैं नाम जपया है आओ तुसी भी नाम जपो नाम दे व्यापारी बनो लोग तुहानू भी नमस्कार करनगे को बनजारो राम को बनजारो राम को मेरा टांडा लादिया जाए रे मेरा टांडा लादियां जाए रे को बनजारो राम को ओ बनजारो राम को कुछ लोग नाम ता जपदे ने मंदिरां गुरुद्वारे मसीतां विच जांदे ने पर ओ एहो जी गल करनगे जिहड़ी अपने फायदे वास्ते होवे एहो जिहा उपदेश सुनदे ने उपदेश तां बहुत लोग सुनदे ने पर अमल कोई कोई करदा उपदेश सुनणगे लोकां नूं उपदेश करनगे पर कमाई नहीं करनगे उपदेश दी तां ओ लोग आप भी डुबदे ने दूसरिया नूं भी डोबदे ने हमेशा उपदेश सुनो उस दी सही कमाई करो ए नहीं कि जिहड़ी गल चंगी लगे ओ करो अपने फायदे वास्ते ते दूसरिया नूं नुकसान दियो एक वारी सुथरा ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਰਹਿੰਦਾ ਸੀ ਇਸ ਨੇ ਕਿਸੇ ਹਲਵਾਈ ਦੇ ਕੋਲੋਂ ਉਧਾਰ ਖਾਧਾ
ਉਧਾਰ ਖਾਂਦਾ ਰਿਹਾ ਤੇ ਜਿਸ ਦਿਨ ਬਹੁਤ ਪੈਸੇ ਬਣ ਗਏ ਹਲਵਾਈ ਕੋਲ ਜਾਣਾ ਬੰਦ ਕਰ ਦਿੱਤਾ। ਉਹ ਜਿਹੜਾ ਹਲਵਾਈ ਸੀ ਉਹਨੇ ਜਦੋਂ ਸੁਥਰੀ ਨੂੰ ਕਹਿਣਾ ਮੈਨੂੰ ਪੈਸੇ ਦੇ ਤੇ ਸੁਥਰੇ ਨੇ ਕਹਿਣਾ ਕਿਹੜੇ ਪੈਸੇ। ਹਲਵਾਈ ਨੇ ਕਹਿਣਾ ਕਿ ਤੂੰ ਉਧਾਰ ਖਾਂਦਾ ਰਿਹਾ ਉਹ ਪੈਸੇ। ਸੁਥਰਾ ਕਹਿਣ ਲੱਗਾ ਕਿਹੜਾ ਉਧਾਰ, ਮੈਂ ਤੇ ਤੈਨੂੰ ਜਾਣਦਾ ਹੀ, ਤੈਨੂੰ ਦੇਖਿਆ ਪਹਿਲੀ ਵਾਰੀ ਇਹ ਉਧਾਰ ਮੈਂ ਤੇਰੇ ਕੋਲ ਕਦੋਂ ਲਿਆ। ਉਸ ਹਲਵਾਈ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਸ਼ਿਕਾਇਤ ਕੀਤੀ, ਮਹਾਰਾਜ ਤੁਸੀਂ ਸੁਥਰੇ ਨੂੰ ਸਮਝਾਓ ਇਹਨੇ ਮੇਰੇ ਕੋਲ ਉਧਾਰ ਲਿਆ, ਉਧਾਰ ਖਾਧਾ ਤੇ ਹੁਣ ਸਾਫ ਹੀ ਮੁੱਕਰ ਗਿਆ, ਪੈਸੇ ਨਹੀਂ ਦਿੰਦਾ। ਸਾਹਿਬ ਜੀ ਕਹਿਣ ਲੱਗੇ ਸੁਥਰਿਆ ਇਹ ਹਲਵਾਈ ਕੀ ਕਹਿੰਦਾ, ਤੂੰ ਉਧਾਰ ਇਹਦੇ ਕੋਲ ਖਾਧਾ ਤੇ ਪੈਸੇ ਨਹੀਂ ਦਿੰਦਾ। ਤੇ ਸੱਚੇ ਪਾਤਸ਼ਾਹ ਦੇ ਅੱਗੇ ਵੀ ਝੂਠ ਬੋਲਿਆ, ਸਾਫ ਹੀ ਮੁੱਕਰ ਗਿਆ। ਕਹਿਣ ਲੱਗਾ ਮਹਾਰਾਜ ਮੈਂ ਤੈਨੂੰ ਜਾਣਦਾ ਹੀ ਨਹੀਂ, ਮੈਂ ਹਲਵਾਈ ਨੂੰ ਜਾਣਦਾ ਹੀ ਨਹੀਂ, ਜੇ ਮੈਂ ਜਾਣਦਾ ਹੀ ਨਹੀਂ ਤੇ ਉਧਾਰ ਕਿੱਥੋਂ ਲੈਣਾ ਸੀ। ਹਲਵਾਈ ਨੇ ਬਈ ਖਾਤਾ ਦਿਖਾਇਆ। ਸਾਹਿਬ ਜੀ ਕਹਿਣ ਲੱਗੇ ਤੇਰਾ ਤੇ ਨਾਮ ਵੀ ਉੱਤੇ ਲਿਖੇ ਤੇ ਤੂੰ ਮੁੱਕਰਨਾ ਕਿਉਂ। ਕਹਿਣ ਲੱਗਾ ਮਹਾਰਾਜ ਮੈਂ ਤੇ ਤੁਹਾਡੀ ਬਾਣੀ ਸੱਚੀ ਕਰ ਰਿਹਾ। ਸਾਹਿਬ ਜੀ ਕਹਿਣ ਲੱਗੇ ਬਾਣੀ ਸੱਚੀ ਕਰ ਰਿਹਾ। ਕਹਿਣ ਲੱਗਾ ਹਾਂ ਤੁਸੀਂ ਆਪੇ ਹੀ ਤੇ ਕਹਿੰਦੇ ਹੋ ਕਿ ਤੇ ਲੈ ਲੈ ਮੁੱਕਰ ਪਾਏ ਕਿ ਕਿੰਨੇ ਲੈ ਕੇ ਮੁੱਕਰ ਜਾਂਦੇ ਨੇ, ਤੇ ਜੇ ਮੈਂ ਮੁੱਕਰਾ ਨਾ ਤੇ ਬਾਣੀ ਕਿਵੇਂ ਸੱਚੀ ਹੋਵੇਗੀ। ਸਾਹਿਬ ਜੀ ਕਹਿਣ ਲੱਗੇ ਅਗਲੀ ਪੰਕਤੀ ਵੀ ਪੜ੍ਹ ਕਿ ਤੇ ਮੂਰਖ ਖਾਈ ਖਾਏ। ਕਹਿਣ ਲੱਗਾ ਮਹਾਰਾਜ ਇਹ ਪੰਕਤੀ ਪੜ੍ਹਨ ਵਾਸਤੇ ਹੋਰ ਸਿੱਖ ਬਥੇਰੇ ਨੇ। ਸਾਹਿਬ ਜੀ ਕਹਿਣ ਲੱਗੇ ਨਹੀਂ ਇਹ ਭਾਈ ਇਹ ਨਹੀਂ ਕਿ ਹੁਣ ਆਪਣੇ ਫਾਇਦੇ ਵਾਸਤੇ ਪਹਿਲਾਂ ਤੂੰ ਉਧਾਰ ਖਾ ਲਿਆ ਤੇ ਪੰਕਤੀ ਵੀ ਉਹੋ ਜਿਹੀ ਤੂੰ ਲੈ ਲਈ। ਨਹੀਂ ਜਿਹੋ ਜਿਹੇ ਕੰਮ ਕਰੋਗੇ ਉਹੋ ਜਿਹਾ ਫਲ ਮਿਲੇਗਾ। ਉਧਾਰ ਖਾਧਾ ਉਧਾਰ ਵਾਪਸ ਕਰ ਤੇ ਭਾਈ ਉਪਦੇਸ਼ ਕੀਤਾ ਹੈ ਕਿ ਕਦੀ ਵੀ ਆਪਣੇ ਫਾਇਦੇ ਵਾਸਤੇ ਰੱਬ ਦੇ ਨਾਮ ਨੂੰ ਨਾ ਵਰਤੋ, ਦੁਨੀਆਂ ਨੂੰ ਧੋਖਾ ਨਾ ਦਿਓ, ਕਿਉਂਕਿ ਇਨਸਾਨ ਤੇ ਖੁਸ਼ ਹੋ ਜਾਏਗਾ ਪਰ ਰੱਬ ਝੂਠ ਨਾਲ ਖੁਸ਼ ਨਹੀਂ ਹੁੰਦਾ। ਤੇ ਆਓ ਭਾਈ ਆਪਾਂ ਨਾਮ ਦੇ ਵਪਾਰੀ ਬਣੀਏ, ਝੂਠ ਨੂੰ ਛੱਡੀਏ ਤੇ ਰੱਬ ਦੇ ਨਾਲ ਜੁੜੀਏ। ਓ ਬਨਜਾਰੋ ਰਾਮ ਕੋ, ਓ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆਂ ਜਾਏ ਰੇ, ਮੇਰਾ ਟਾਂਡਾ ਲਾਦਿਆਂ ਜਾਏ ਰੇ। ਓ ਬਨਜਾਰੋ ਰਾਮ ਕੋ, ਓ ਬਨਜਾਰੋ ਰਾਮ।